ਚੱਲੋ ਕਾਕਾ ਖੋਲ ਖੋਤੇ ਨੂੰ ਫੜ ਰੱਸੀ ਚੱਲ ਇਹਨੂੰ ਸ਼ਹਿਰ ਮੰਡੀ ਲੈ ਕੇ ਚੱਲੀਏ ਚਲੋ ਬਾਪੂ ਜੀ ਦੇਖੋ ਭਲਾ ਇਹਨਾਂ ਮੂਰਖਾਂ ਕੋਲ ਚੰਗਾ ਭਲਾ ਖੋਤਾ ਹੈ ਸਵਾਰੀ ਕਰਨ ਲਈ ਇਹ ਪਿਓ ਪੁੱਤਰ ਨਾਲ ਨਾਲ ਪੈਦਲ ਕਿਉਂ ਤੁਰੇ ਜਾਂਦੇ ਨੇ ਹਾਂ ਨੀ ਅੜੀਏ ਦੋਵੇਂ ਮੂਰਖ ਹੀ ਲੱਗਦੇ ਨੇ ਪੁੱਤ ਕਹਿੰਦੀਆਂ ਤਾਂ ਠੀਕ ਨੇ ਕੁੜੀਆਂ ਚੱਲ ਤੂੰ ਖੋਤੇ ਤੇ ਬੈਠ ਤੇ ਮੈਂ ਪੈਦਲ ਤੁਰਦਾ ਨਾਲ ਨਾਲ ਓਏ ਆ ਦੇਖੋ ਇਸ ਮੁੰਡੇ ਨੂੰ ਹੱਟਾ ਕੱਟਾ ਹੋ ਕੇ ਵੀ ਆਪ ਖੋਤੇ ਤੇ ਚੜਿਆ ਬੈਠਾ ਹੈ ਤੇ ਬੁੜਾ ਪਿਓ ਲੱਤਾਂ ਘਸੀਟਦਾ ਜਾਂਦਾ ਅੱਜ ਦੇ ਮੁੰਡਿਆਂ ਨੂੰ ਮਾਂ ਪਿਓ ਦਾ ਰਤਾ ਧਿਆਨ ਨਹੀਂ ਬਾਪੂ ਜੀ ਉਹ ਆਪਣੇ ਬਾਰੇ ਹੀ ਗੱਲਾਂ ਕਰਦੇ ਆ ਹਾਂ ਪੁੱਤ ਹੁਣ ਤੂੰ ਹੇਠਾਂ ਉਤਰਾ ਮੈਨੂੰ ਬਹਿਣ ਦੇ ਖੋਤੇ ਤੇ ਠੀਕ ਹੈ ਬਾਪੂ ਜੀ ਤੁਸੀਂ ਬਹਿ ਜਾਓ ਉਹ ਦੇਖੋ ਏ ਬੁੱਢੇ ਦੀ ਅਕਲ ਨੂੰ ਮਲੂਕ ਜਿਹਾ ਬੱਚਾ ਭੱਜ ਭੱਜ ਕੇ ਸਾਹੋ ਸਾਹ ਹੋਇਆ ਪਿਆ ਤੇ ਪਿਓ ਆਪ ਨਵਾਬ ਬਣਿਆ ਖੋਤੇ ਤੇ ਸਵਾਰ ਹੋਇਆ ਬੈਠਾ ਆ ਜਾ ਪੁੱਤਰਾ ਤੂੰ ਵੀ ਮੇਰੇ ਨਾਲ ਖੋਤੇ ਤੇ ਬੈਠ ਜਾ ਹੁਣ ਸਾਨੂੰ ਕੋਈ ਕੁਝ ਕਹਿ ਕੇ ਤਾਂ ਦੇਖੇ ਓਏ ਤੁਸੀਂ ਕਿਉਂ ਲੱਗੇ ਹੋ ਇਸ ਬੇਜਵਾਨ ਦੀ ਜਾਨ ਲੈਣ ਓਏ ਉਹ ਦੇਖ ਉਹਨਾਂ ਨੂੰ ਖੋਤਾ ਕਿਸੇ ਦਾ ਚੋਰੀ ਕਰਕੇ ਲਿਆਂਦਾ ਲੱਗਦਾ ਇਹਨਾਂ ਨੇ ਤੁਸੀਂ ਕਿਉਂ ਲੱਗੇ ਹੋ ਲਾਹਾ ਲੈਣ ਵਿਚਾਰਾ ਤੁਹਾਡੇ ਦੋਹਾਂ ਦੇ ਭਾਰ ਨਾਲ ਦੱਬਿਆ ਪਿਆ ਤੁਹਾਡੇ ਵਿੱਚ ਥੋੜੀ ਬਹੁਤੀ ਇਨਸਾਨੀਅਤ ਹੈ ਕਿ ਨਹੀਂ ਜਾਨਵਰ ਵਿਚਾਰਾ ਬੋਲ ਨਹੀਂ ਸਕਦਾ ਕੁਝ ਤਾਂ ਤਰਸ ਕਰੋ ਬਾਪੂ ਜੀ ਹੁਣ ਕੀ ਕਰੀਏ ਆਪਣੀ ਗੱਲ ਤੋਂ ਤਾਂ ਕੋਈ ਵੀ ਖੁਸ਼ ਨਹੀਂ ਲੱਗਦਾ ਤੂੰ ਬਿਲਕੁਲ ਠੀਕ ਕਹਿਣਾ ਹੈ ਪੁੱਤਰਾ ਜਿਹੜਾ ਵੀ ਰਾਹ ਵਿੱਚ ਮਿਲਦਾ ਹੈ ਕੁਝ ਨਾ ਕੁਝ ਆਖੀ ਜਾਂਦਾ ਕਿਉਂ ਨਾ ਆਪਾਂ ਇਹਦੀਆਂ ਲੱਤਾਂ ਬੰਨ ਕੇ ਇਹਨੂੰ ਮੋਢਿਆਂ ਤੇ ਚੱਕ ਲਈਏ ਹਾਂ ਬਾਪੂ ਉਹ ਪਈ ਹੈ ਡਾਂਗ ਹਾਂ ਪੁੱਤ ਮੈਂ ਚੱਕ ਕੇ ਲਿਆਉਣਾ ਇਹਦੀਆਂ ਲੱਤਾਂ ਬੰਨ ਕੇ ਤੇ ਇਹਨੂੰ ਚੱਕਦੇ ਆ ਮੋਢਿਆਂ ਤੇ ਮੈਂ ਰਾਹ ਜਾਂਦੇ ਹਰੇਕ ਬੰਦੇ ਨੂੰ ਖੁਸ਼ ਕਰਨ ਦਾ ਯਤਨ ਕਰਦਾ ਰਿਹਾ ਤੇ ਕਿਸੇ ਨੂੰ ਵੀ ਖੁਸ਼ ਨਹੀਂ ਕਰ ਸਕਿਆ ਉਲਟਾ ਆਪਣਾ ਹੀ ਨੁਕਸਾਨ ਕਰਵਾ ਲਿਆ ਚੰਗਾ ਹੁੰਦਾ ਬਾਪੂ ਜੀ ਜੇ ਆਪਾਂ ਲੋਕਾਂ ਦੀਆਂ ਗੱਲਾਂ ਵਿੱਚ ਨਾ ਆਉਂਦੇ ਪੁੱਤਰ ਜੇ ਆਪਾਂ ਆਪਣੀ ਮਰਜ਼ੀ ਕਰਦੇ ਤੇ ਆਪਣੇ ਦਿਮਾਗ ਦੀ ਵਰਤੋਂ ਕਰਦੇ ਤਾਂ ਆਪਣਾ ਨੁਕਸਾਨ ਨਾ ਹੁੰਦਾ ਸਾਨੂੰ ਕਿਸੇ ਦੇ ਬਹਿਕਾਵੇ ਵਿੱਚ ਨਹੀਂ ਆਉਣਾ ਚਾਹੀਦਾ